awesome, fantastic. You know, the technology over here is just mind-blowing. You can't even imagine how far the technology has been. If you look over here, you can see the drones. So you can buy these and film videos.
ਠੀਕ ਹੈ ਜੀ, ਬਾਅਦ ਚ ਤੁਸੀਂ ਭੱਟਣਾ ਆ। ਬਿਲਕੁਲ ਬਿਲਕੁਲ, ਫਿਰ ਇਹ ਵਾਪਸ ਆ ਕੇ ਚਪੇੜੇ ਵੀ ਲਾਉਂਦਾ ਹਨਾ। ਤੇ ਬਹੁਤ ਵਧੀਆ ਸੀਗਾ। ਅਗਲੇ ਸਾਲ ਮੈਂ ਕਹਿੰਦਾ ਦਿਨ ਦੁੱਗਣੀ ਰਾਤ ਚੌਗਣੀ ਪੀਵੀ ਟੈਕ ਨੂੰ ਰੱਬ ਤਰੱਕੀ ਬਖਸ਼ੇ ਤੇ ਅਗਲੇ ਸਾਲ ਚੌਗਣਾ ਕਰਕੇ ਤੇ ਇਹ ਐਗਜ਼ੀਬਿਸ਼ਨ ਲਾਉਣ ਸਾਡੇ ਲਈ ਤੇ ਸਾਡੇ ਲਈ ਹੋਰ ਨਵੀਆਂ ਚੀਜ਼ਾਂ ਲੈ ਕੇ ਆਉਣ। ਤੂੰ ਕੀ ਲਿਆਂਦਾ ਉੱਥੋਂ? ਮੈਂ ਉੱਥੋਂ ਵਰਲਡ ਵਾਰ 1 ਦਾ ਰੋਬੋਟ ਲੈ ਕੇ ਆਇਆ। ਤੇ ਉਹ ਕਹਿੰਦੇ ਸੀਗੇ ਵੀ ਆਰਡਰ ਕਰਨਾ ਪੈਣਾ ਹੁਣ ਤੇ ਘਰੇ ਆ ਜਾਊਗਾ, ਡਿਲੀਵਰੀ ਕਰ ਦੇਣਗੇ। ਤੇ ਹਾਂਜੀ ਬਹੁਤ ਵਧੀਆ ਲੱਗਿਆ। ਬਾਕੀ ਇੱਕ ਕੁਝ ਫ੍ਰੀ ਵੀ ਲੈ ਕੇ ਚੱਕ ਕੇ ਮੈਂ ਦੇਖਿਆ ਸੀਗਾ ਤੁਹਾਨੂੰ। ਉਹ ਆ ਲਿਆਂਦਾ ਜੀ ਆਪਾਂ, ਆ ਕੀ ਇਹ ਫੋਨ ਗ੍ਰਿਪ ਆ ਜਿੱਦਾਂ ਮੈਂ ਆ ਪਿੱਛੇ ਲਾਇਆ ਫੋਨ ਦੇ, ਤੇ ਇਹ ਚੀਜ਼ ਆ ਇਹ ਚੋਰੀ ਖਾਲੀ ਹੱਥ ਮਤਲਬ ਜਾਣ ਨਹੀਂ ਦਿੱਤਾ, ਇਹ ਚੋਰੀਆਂ ਨਹੀਂ ਚੱਕਿਆ, ਮਤਲਬ ਫ੍ਰੀ ਲੈ ਕੇ ਫ੍ਰੀ ਦੇ ਰਹੇ ਸੀਗੇ, ਗਿਫਟ ਕੀਤਾ ਉਹਨੇ। ਓਕੇ ਚਲੋ ਵੀ।